ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਤਾਂ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਪੰਜਾਬ ਦੀ ਸਿਆਸਤ ਦਾ ਧੁਰਾ ਬਣੀ ਜਲੰਧਰ ਦੀ ਉਪ ਚੋਣ ਦੇ ਲਈ। 8 ਜੁਲਾਈ ਸ਼ਾਮ 5 ਵਜੇ ਤੋਂ ਬਾਅਦ ਚੋਣ ਪ੍ਰਚਾਰ ਖਤਮ ਹੋ ਗਿਆ। ਹੁਣ 10 ਜੁਲਾਈ ਨੂੰ ਲੋਕਾਂ ਦੇ ਵੱਲੋਂ ਵੋਟਾਂ ਪਾਈਆਂ ਜਾਣਗੀਆਂ ਅਤੇ 13 ਜੁਲਾਈ ਨੂੰ ਨਤੀਜੇ ਆਉਣਗੇ ਅਤੇ ਫਿਰ ਹੀ ਪਤਾ ਲੱਗੇਗਾ ਕਿ ਜਲੰਧਰ ਪੱਛਮੀ ਤੋਂ ਅਗਲਾ ਵਿਧਾਇਕ ਕੌਣ ਬਣੇਗਾ। ਪਰ ਇਹਨਾਂ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਪੂਰੀ ਵਾਹ ਲਾ ਦਿੱਤੀ ਗਈ ਹੈ। ਮੁੱਖ ਤੌਰ 'ਤੇ 3 ਪਾਰਟੀਆਂ ਦੇ ਵੱਲੋਂ ਆਪ, ਕਾਂਗਰਸ ਅਤੇ ਭਾਜਪਾ, ਇਹਨਾਂ ਤਿੰਨਾਂ ਪਾਰਟੀਆਂ ਦੇ ਵੱਲੋਂ ਇਸ ਉਪ ਚੋਣ ਨੂੰ ਆਪਣੀ ਮੁੱਛ ਦਾ ਸਵਾਲ ਬਣਾ ਲਿਆ ਗਿਆ ਸੀ। ਆਮ ਆਦਮੀ ਪਾਰਟੀ ਚਾਹ ਰਹੀ ਸੀ ਕਿ ਸਾਡੇ ਵਿਧਾਇਕ ਨੇ ਅਸਤੀਫਾ ਦਿੱਤਾ ਹੈ, ਸਾਡੀ ਕਿਰਕਿਰੀ ਹੋਈ ਹੈ, ਇਸ ਕਰਕੇ ਸਾਨੂੰ ਹੀ ਇਹ ਸੀਟ ਮਿਲਣੀ ਚਾਹੀਦੀ ਹੈ। ਮੁੱਖ ਵਿਰੋਧੀ ਧਿਰ ਕਾਂਗਰਸ ਪਾਰਟੀ ਦਾ ਸਾਰਾ ਜ਼ੋਰ ਇਸ ਕਰਕੇ ਲੱਗਾ ਕਿਉਂਕਿ ਉਹ ਆਪਣੇ ਆਪ ਨੂੰ ਮੁੱਖ ਵਿਰੋਧੀ ਧਿਰ ਪੰਜਾਬ ਦੇ ਵਿੱਚ ਦਰਸਾਉਣਾ ਚਾਹੁੰਦੀ ਹੈ ਅਤੇ ਆਪ ਦਾ ਵਿਕਲਪ, ਆਪ ਦਾ ਬਦਲ ਕਾਂਗਰਸ ਪਾਰਟੀ ਆਪਣੇ ਆਪ ਨੂੰ ਦੱਸ ਰਹੀ ਹੈ। ਭਾਜਪਾ ਨੇ ਜ਼ੋਰ ਇਸ ਕਰਕੇ ਲਾਇਆ ਕਿਉਂਕਿ ਭਾਜਪਾ ਦੇ ਵਿੱਚ ਸ਼ਾਮਲ ਹੋਏ ਆਪ ਦੇ ਵਿਧਾਇਕ ਸ਼ੀਤਲ ਅੰਗਰਾਲ, ਜਿਨ੍ਹਾਂ ਨੂੰ ਟਿਕਟ ਦੇ ਕੇ ਆਪਣਾ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਬਣਾਇਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੋਂ ਤੱਕ ਜ਼ੋਰ ਲਾ ਦਿੱਤਾ ਕਿ ਜਲੰਧਰ ਦੇ ਵਿੱਚ ਉਹਨਾਂ ਨੇ ਕਿਰਾਏ 'ਤੇ ਘਰ ਹੀ ਲੈ ਲਿਆ। ਅਖੀਰਲੇ ਦਿਨ ਵੀ ਪੂਰਾ ਜ਼ੋਰ ਲਾਉਂਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਜਦੋਂ ਅਖੀਰਲੀ ਰੈਲੀ ਕੀਤੀ ਗਈ ਜਲੰਧਰ ਦੇ ਵਿੱਚ, ਉਹਨਾਂ ਨੇ ਕਿਵੇਂ ਅਪੀਲ ਕੀਤੀ ਜਲੰਧਰ ਪੱਛਮੀ ਦੇ ਲੋਕਾਂ ਨੂੰ ਕਿ ਆਪ ਨੂੰ ਵੋਟ ਪਾਓ, ਦਿਖਾ ਦਿੰਦੇ ਹਾਂ। ਪਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ, ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ 'ਤੇ ਬਿਠਾਉਂਦਾ, ਪਰ ਫਿਰ ਪਰਮਾਤਮਾ ਆਪ ਹੀ ਉਹਨਾਂ ਨੂੰ ਐਸੀ ਮੱਤ ਬਖਸ਼ਦਾ ਵੀ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ। ਫਿਰ ਪਰਮਾਤਮਾ ਕਹਿੰਦਾ ਫਿਰ ਇਹਨੂੰ ਭਗਤ ਨੂੰ ਬਿਠਾਉਣਾ ਹੈ। ਨਾ ਇੱਕ ਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਵੱਜ ਗਈ ਇਹਨਾਂ ਦੀ। ਫਿਰ ਕੀ ਲੋੜ ਸੀ ਅਸਤੀਫਾ ਦੇਣ ਦੀ, ਮੈਨੂੰ ਦੱਸੋ ਕੀ ਲੋੜ ਸੀ ਅਸਤੀਫਾ ਦੇਣ ਦੀ। ਪਰ ਪਰਮਾਤਮਾ ਕਹਿੰਦਾ ਨਾ, ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ, ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ, ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ, ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ, ਚੱਕ ਦਿਓ ਫੱਟੇ ਬਸ। ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ, ਇੱਕ ਕੰਮ ਕਰੋ, ਜੇ ਤੁਹਾਨੂੰ ਪੈਸੇ ਦੇਣਾ ਹੈ ਮਨਾ ਨਾ ਕਰਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੀ ਹੈ, ਇਹਨਾਂ ਨੇ ਕਿਹੜਾ ਨਰਮਾ ਬੀਜਿਆ। ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ, ਓਏ ਉਹੀ ਆ ਜਿਹੜਾ ਦੇਵੀ ਤਲਾਬ ਮੰਦਰ 'ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ, ਇਹਨਾਂ ਤੋਂ ਐਂ ਕਰਕੇ ਤੇ ਕਹਿ ਦਿਓ ਵੀ ਹਾਂ, ਤੇ ਪਰਸੋਂ ਨੂੰ 5 ਨੰਬਰ ਬਟਨ ਦੱਬ ਕੇ ਕਰ ਦਿਓ ਵੀ ਹਾਂ। ਇਸ ਉਪ ਚੋਣ ਦੇ ਵਿੱਚ ਭਗਵੰਤ ਮਾਨ ਦੇ ਵੱਲੋਂ ਸਭ ਤੋਂ ਜ਼ਿਆਦਾ ਪ੍ਰਚਾਰ ਸ਼ੀਤਲ ਅੰਗਰਾਲ ਦੇ ਖਿਲਾਫ ਹੀ ਕੀਤਾ ਗਿਆ ਕਿ ਇਹ ਬੰਦਾ ਮਾੜਾ ਹੈ, ਹੁਣ ਤੁਸੀਂ ਭਗਤ ਬੰਦੇ ਨੂੰ ਜਿਤਾ ਦਿਓ। ਪਹਿਲਾਂ ਅਸੀਂ ਮਾੜੇ ਬੰਦੇ ਨੂੰ ਆਪਣੀ ਪਾਰਟੀ ਦੇ ਵੱਲੋਂ ਵਿਧਾਇਕ ਬਣਾ ਬੈਠੇ ਸੀ। ਗੱਲ ਸ਼ੀਤਲ ਅੰਗਰਾਲ ਦੀ ਕਰੀਏ ਤਾਂ ਉਹਨਾਂ ਨੇ ਵੀ ਜਲੰਧਰ ਪੱਛਮੀ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਅਤੇ ਉਹਨਾਂ ਨੇ ਆਪ ਦੇ ਖਿਲਾਫ ਅਪੀਲ ਕੀਤੀ ਹੈ। ਸ਼ੀਤਲ ਅੰਗਰਾਲ ਆਖਦੇ ਨੇ, ਮੈਨੂੰ ਲੱਗਦਾ ਹੈ ਜਲੰਧਰ ਪੱਛਮੀ ਦੇ ਲੋਕ ਸਰਕਾਰ ਦੇ ਜ਼ੁਲਮ ਦੇ ਖਿਲਾਫ ਵੋਟ ਪਾਉਣਗੇ, ਮੈਂ ਕਿਉਂ ਛੱਡੀ ਆਪ ਸਰਕਾਰ ਨੂੰ, ਕੌਣ ਛੱਡਦਾ ਹੁੰਦਾ ਏ। ਅਗਰ ਤੁਸੀਂ ਕੰਮ ਕੀਤੇ ਹੁੰਦੇ, ਕਿਹੜਾ MLA ਛੱਡ ਕੇ ਜਾਂਦਾ, ਕਿਹੜਾ MLA ਛੱਡਦਾ ਸੱਤਾ ਸਰਕਾਰ ਨੂੰ। ਅੱਜ ਤੁਸੀਂ ਕਿਤੇ ਵੀ ਇੱਕ ਭਾਸ਼ਣ ਨਹੀਂ ਦਿੱਤਾ, ਤੁਹਾਡਾ 20 ਦਿਨਾਂ ਦਾ ਇੱਕ ਭਾਸ਼ਣ ਇਹ ਨਹੀਂ ਹੈ
ਕਿ ਮੈਂ ਜਲੰਧਰ ਵਿੱਚ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨੇ ਲੱਖ ਦਾ ਕੰਮ ਕੀਤਾ, ਇੰਨੇ ਕਰੋੜ ਦਾ ਕੰਮ ਕੀਤਾ, ਜਲੰਧਰ ਵੈਸਟ ਦੇ ਵਿੱਚ ਮੈਂ ਸਕੂਲ ਬਣਾਏ, ਜਲੰਧਰ ਵੈਸਟ ਮੈਂ ਕਾਲਜ ਬਣਾਏ, ਜਲੰਧਰ ਵੈਸਟ ਮੈਂ ਹੋਸਪਿਟਲ ਲੈ ਕੇ ਆਉਂਦਾ, ਜਲੰਧਰ ਵੈਸਟ ਮੈਂ ਨਸ਼ਾ ਖਤਮ ਕੀਤਾ, ਤੁਹਾਡਾ ਇੱਕ ਵੀ ਸਵਾਲ ਇਸ ਚੀਜ਼ ਉੱਤੇ ਨਹੀਂ ਹੈ। ਸਿਰਫ ਤਾਂ ਸਿਰਫ ਮੈਨੂੰ ਪੰਡਿਆ, ਮੇਰੇ ਲੋਕਾਂ ਨੂੰ ਪੰਡਿਆ। ਇਲੈਕਸ਼ਨ ਦਾ ਜੋ ਰਿਜ਼ਲਟ ਹੈ ਉਹ ਸੱਚੇ ਪਾਤਸ਼ਾਹ ਨੇ ਤੈਅ ਕੀਤਾ ਹੋਇਆ ਕਿਹਦੀ ਝੋਲੀ 'ਚ ਕੀ ਪਾਉਣਾ। ਪਰ ਇੰਨੇ ਧੱਕੇ ਨਾਲ ਕੋਈ ਇਲੈਕਸ਼ਨ ਲੜੇਗਾ ਇਹ ਨਹੀਂ ਮੈਨੂੰ ਉਮੀਦ ਸੀ ਕਿ ਇੱਦਾਂ ਘਟੀਆ ਹਰਕਤ। ਅੱਜ ਪਤਾ ਕੀ ਜਿੰਨੀ ਘਟੀਆ ਤੋਂ ਘਟੀਆ ਕੋਈ ਸੋਚ ਦੇ ਨਾਲ ਲੋਕਾਂ ਨੂੰ ਥ੍ਰੈਟ ਕੀਤਾ ਜਾ ਰਿਹਾ। ਇਹ ਲੋਕ ਮੈਨੂੰ ਲੱਗਦਾ ਕਿ ਮੈਨੂੰ ਜ਼ੁਲਮ ਔਰ ਜਬਰ ਦੇ ਖਿਲਾਫ ਵੋਟ ਪਏਗੀ। ਆਪ ਅਤੇ ਭਾਜਪਾ ਤੋਂ ਇਲਾਵਾ ਗੱਲ ਕਾਂਗਰਸ ਪਾਰਟੀ ਦੀ ਕਰੀਏ ਤਾਂ ਜ਼ਬਰਦਸਤ ਮੁਕਾਬਲਾ ਕਾਂਗਰਸ ਪਾਰਟੀ ਦੇ ਵੱਲੋਂ ਵੀ ਦਿੱਤਾ ਜਾ ਰਿਹਾ ਹੈ, ਕਿਉਂਕਿ ਹੁਣੇ ਹੁਣੇ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਪਹਿਲੇ ਨੰਬਰ ਤੇ ਰਹੀ, ਸਰਕਾਰ ਨੂੰ ਪਛਾੜ ਦਿੱਤਾ। ਕਾਂਗਰਸ ਪਾਰਟੀ ਨੇ ਇਸ ਕਰਕੇ ਹੌਸਲੇ ਬੁਲੰਦ ਨੇ ਕਾਂਗਰਸ ਦੇ ਵੀ, ਇਸੇ ਕਰਕੇ ਹੀ ਜ਼ਮੀਨੀ ਪੱਧਰ ਦੀ ਆਪਣੀ ਲੀਡਰ ਬੀਬੀ ਸੁਰਿੰਦਰ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਕਾਂਗਰਸ ਨੇ ਉਤਾਰਿਆ। ਕਾਂਗਰਸੀ ਕੀ ਆਖ ਕੇ ਵੋਟਾਂ ਮੰਗ ਰਹੇ ਨੇ? ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਬਾਜਵਾ ਨੇ ਪ੍ਰੈਸ ਕਾਨਫਰੰਸ ਕੀਤੀ ਚੋਣ ਪ੍ਰਚਾਰ ਦੇ ਆਖਰੀ ਦਿਨ। ਰਾਜਾ ਵੜਿੰਗ ਆਖਦੇ ਨੇ ਸਰਕਾਰ ਨੂੰ ਚੇਤਾਵਨੀ ਦਿਓ, ਸਬਕ ਸਿਖਾਓ, ਇਹ ਚੋਣ ਹਰਾਓ ਤਾਂ ਜੋ ਬਾਕੀ ਰਹਿੰਦੇ 2.5 ਸਾਲਾਂ ਦੇ ਵਿੱਚ ਸ਼ਾਇਦ ਸਰਕਾਰ ਕੋਈ ਕੰਮ ਹੀ ਕਰ ਦੇਵੇ। ਜਲੰਧਰ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਝੂਠੀ ਸਰਕਾਰ, ਮੱਕਾਰ ਸਰਕਾਰ, ਝੂਠੇ ਵਾਅਦੇ ਕਰਨ ਵਾਲੀ ਸਰਕਾਰ, ਮਸ਼ਹੂਰੀਆਂ ਵਾਲੀ ਸਰਕਾਰ, ਇਹੀ ਕਹਿਣਾ ਚਾਹੁੰਦਾ ਜਨਤਾ ਨੂੰ ਕਿ ਚੰਦ ਘੰਟੇ ਬਾਕੀ ਹੈ, 92 ਸੀਟਾਂ ਤੁਸੀਂ ਇਹਨਾਂ ਨੂੰ ਜਿਤਾਈਆਂ, ਮੈਨੂੰ ਲੱਗਦਾ ਇਹ ਟਾਈਮ ਆ ਗਿਆ ਕਿ ਤੁਸੀਂ ਜਲੰਧਰ ਜਿਹੜੀ ਵੈਸਟ ਦੀ ਸੀਟ ਹੈ ਇਹ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਓ, ਕਿਉਂਕਿ ਕਾਂਗਰਸ ਪਾਰਟੀ ਸਭ ਨੂੰ ਨਾਲ ਲੈ ਕੇ ਚੱਲ ਸਕਦੀ ਹੈ ਔਰ ਇਹਦੇ ਨਾਲ ਇੱਕ ਸੁਨੇਹਾ ਜਾਏਗਾ ਸਰਕਾਰ ਦੇ ਸਰਕਾਰ ਨੂੰ ਕਿ ਤੁਸੀਂ ਆਪਦੇ ਕੀਤੇ ਹੋਏ ਵਾਅਦੇ ਲੋਕਾਂ ਨਾਲ ਪੂਰੇ ਨਹੀਂ ਕੀਤੇ। ਸੋ ਇਸ ਕਰਕੇ ਔਰ ਜਿਸ ਤਰੀਕੇ ਦਾ ਤੁਹਾਡੇ ਹਾਲਾਤ ਤੁਸੀਂ ਬਣਾਏ ਪੰਜਾਬ ਦੇ ਅੰਦਰ, ਇਸ ਕਰਕੇ ਲੋਕਾਂ ਨੇ ਫੈਸਲਾ ਲਿਆ ਕਿ ਹੁਣ ਤੁਹਾਨੂੰ ਹਰਾਉਣ ਦਾ ਕੰਮ ਕੀਤਾ ਤਾਂ ਜੋ ਰਹਿੰਦੇ ਜਿਹੜੇ 2.5 ਸਾਲ ਬਾਕੀ ਪਏ ਨੇ, ਹੋ ਸਕਦਾ ਮਾਈਟ ਬੀ ਕਿ ਸਰਕਾਰ ਇਸ ਗੱਲ ਤੇ ਗੌਰ ਫਰਮਾਏ ਕਿ ਹੁਣ ਲੋਕ ਸਾਨੂੰ ਪਸੰਦ ਨਹੀਂ ਕਰਦੇ ਹੈ ਤੇ ਸ਼ਾਇਦ ਸਰਕਾਰ ਆਪਣੇ ਵਾਅਦੇ ਪੂਰੇ ਕਰੇ। ਜ਼ਿਆਦਾਤਰ ਮੌਕਿਆਂ ਤੇ ਇਹੀ ਗੱਲ ਵੇਖੀ ਜਾਂਦੀ ਹੈ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਇਹੀ ਕਹਿ ਕੇ ਲੋਕਾਂ ਨੂੰ ਉਪ ਚੋਣਾਂ ਦੇ ਵਿੱਚ ਵਿਰੋਧੀ ਧਿਰ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਜਾਂਦੀ ਹੈ ਕਿ ਸਰਕਾਰ ਨੇ ਅੱਧੀ ਸਰਕਾਰ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਹਰਾਓਗੇ ਤਾਂ ਸਰਕਾਰ ਡਰ ਜਾਏਗੀ, ਉਸ ਨੂੰ ਚੇਤਾਵਨੀ ਮਿਲੇਗੀ ਕਿ ਬਾਕੀ ਰਹਿੰਦੇ ਸਾਲ ਜਿਹੜੇ ਹਨ ਉਹਨਾਂ ਦੇ ਵਿੱਚ ਕੰਮ ਕਰੀਏ, ਨਹੀਂ ਤਾਂ ਫਿਰ ਜਿਹੜੀਆਂ ਮੁੱਖ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ 2027 ਦੇ ਵਿੱਚ ਉਸ ਦੇ ਵਿੱਚ ਵੀ ਅਸੀਂ ਹਾਰ ਜਾਵਾਂਗੇ। ਅਤੇ ਇਹੀ ਅਪੀਲ ਕਾਂਗਰਸ ਪਾਰਟੀ ਦੇ ਵੱਲੋਂ ਜਲੰਧਰ ਪੱਛਮੀ ਦੇ ਲੋਕਾਂ ਨੂੰ ਕੀਤੀ ਜਾ ਰਹੀ ਹੈ, ਕਿਉਂਕਿ ਸਾਰੀਆਂ ਪਾਰਟੀਆਂ ਮੰਨਦੀਆਂ ਨੇ ਕਿ ਇਸ ਉਪ ਚੋਣ ਵਿੱਚ ਹੋਈ ਜਿੱਤ ਹਾਰ ਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਭਾਵ ਨਾ ਤਾਂ ਸਰਕਾਰ ਵੱਧ ਜਾਣੀ ਹੈ ਕਿਉਂਕਿ 90 MLA ਉਹਨਾਂ ਦੇ ਕੋਲ ਪਹਿਲਾਂ ਹੀ ਹੈਗੇ ਨੇ, ਇਸ ਤੋਂ ਜ਼ਿਆਦਾ ਕੀ ਹੋਣਗੇ, ਅਤੇ ਨਾ ਹੀ ਸਰਕਾਰ ਡਿੱਗਣੀ ਹੈ ਕਿਉਂਕਿ ਸਰਕਾਰ ਨੂੰ ਕੋਈ ਵੀ ਫਰਕ ਨਹੀਂ ਪੈਣਾ, ਇਹ ਸਾਰੀਆਂ ਪਾਰਟੀਆਂ ਮੰਨਦੀਆਂ ਹਨ। ਇਸ ਦੇ ਬਾਵਜੂਦ ਸਾਰੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਾ ਦਿੱਤਾ। ਗੱਲ ਜੇਕਰ ਦੂਜੀਆਂ ਪਾਰਟੀਆਂ ਦੀ ਕਰੀਏ, ਜਿਵੇਂ ਕਿ ਅਕਾਲੀ ਦਲ ਨੇ ਬੀਬੀ ਸੁਰਜੀਤ ਕੌਰ ਨੂੰ ਉਮੀਦਵਾਰ ਬਣਾਇਆ, ਬਾਅਦ ਦੇ ਵਿੱਚ ਆਪਣਾ ਸਮਰਥਨ ਵਾਪਸ ਲੈ ਲਿਆ। BSP ਦੇ ਵੱਲੋਂ ਬਿੰਦਰ ਲਾਖਾ ਉਮੀਦਵਾਰ ਬਣਾਏ ਗਏ, ਪਰ ਨਾ ਤਾਂ ਅਕਾਲੀ ਦਲ ਨਾ ਹੀ ਬਸਪਾ ਕਿਸੇ ਵੀ ਰੇਸ ਦੇ ਵਿੱਚ ਨਜ਼ਰ
ਨਹੀਂ ਆਏ ਕਿਉਂਕਿ 2000 ਵੋਟ ਵੀ ਨਹੀਂ ਪਈ ਸੀ ਬਸਪਾ ਨੂੰ ਅਤੇ ਬਸਪਾ ਨੂੰ ਹੀ ਸਮਰਥਨ ਅਕਾਲੀ ਦਲ ਦੇ ਵੱਲੋਂ ਦਿੱਤਾ ਗਿਆ ਹੈ ਅਤੇ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਵੀ ਜਲੰਧਰ ਪੱਛਮੀ ਤੋਂ ਵੋਟਾਂ ਢੁੱਕਵੀਆਂ ਨਹੀਂ ਪਈਆਂ ਸਨ, ਜ਼ਮਾਨਤਾਂ ਜ਼ਬਤ ਹੋ ਗਈਆਂ ਸਨ। ਇਸ ਕਰਕੇ ਅਕਾਲੀ ਦਲ ਅਤੇ ਬਸਪਾ ਨੂੰ ਚੋਣ ਮੈਦਾਨ ਦੇ ਵਿੱਚ ਮੁਕਾਬਲੇ ਦੇ ਵਿੱਚ ਨਹੀਂ ਮੰਨਿਆ ਜਾ ਰਿਹਾ। ਕਾਂਗਰਸ ਆਪ ਅਤੇ ਭਾਰਤੀ ਜਨਤਾ ਪਾਰਟੀ ਵਿਚਾਲੇ ਹੀ ਮੁਕਾਬਲਾ ਮੰਨਿਆ ਜਾ ਰਿਹਾ ਹੈ। ਇੱਥੇ ਰਾਏ ਅਸੀਂ ਤੁਹਾਡੀ ਵੀ ਜਾਣ ਲੈਣਾ ਚਾਹੁੰਦੇ ਹਾਂ। ਮੁਕਾਬਲਾ ਹੋ ਚੁੱਕਾ ਹੈ, ਚੋਣ ਪ੍ਰਚਾਰ ਪੂਰੀ ਤਰ੍ਹਾਂ ਕਰ ਦਿੱਤਾ ਹੈ ਸਾਰੀਆਂ ਪਾਰਟੀਆਂ ਨੇ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ 13 ਜੁਲਾਈ ਨੂੰ ਜਦੋਂ ਨਤੀਜੇ ਆਉਣਗੇ ਕਿਹੜੀ ਪਾਰਟੀ ਜਿੱਤ ਸਕਦੀ ਹੈ, ਕਿਹੜਾ ਅਗਲਾ ਵਿਧਾਇਕ ਹੋ ਸਕਦਾ ਹੈ ਜਲੰਧਰ ਪੱਛਮੀ ਤੋਂ, ਤੁਹਾਨੂੰ ਕੀ ਲੱਗਦਾ ਹੈ? ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਜੇਕਰ ਇਸੇ ਤਰ੍ਹਾਂ ਹੀ ਹਰ ਖਬਰ ਨੂੰ ਨਿਰਪੱਖਤਾ ਨਾਲ ਵੇਖਦੇ ਰਹਿਣਾ ਚਾਹੁੰਦੇ ਹੋ ਤਾਂ ਯੂਟਿਊਬ ਅਤੇ ਪੰਜਾਬ ਟੀਵੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ 'ਤੇ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਪੰਜਾਬ ਟੀਵੀ, ਹਰ ਖਬਰ ਦਾ ਸੱਚ।